हो गए सरकार बनी नूं किसी भी तरह की कोई भी सुनवाई नहीं हो रही। अनेक बार असीं इन्हां नाल मीटिंगां कर चुके हाँ पर जो पिछले समय के पिछले 5 सालों के जो चल रहा सी बार बार धक्के मुक्की कपड़े फाड़ने उही सेम अज भी उही कुछ होया। मुख्यमंत्री भगवंत मान की संगरूर कोठी अगे बीएड टेट पास अध्यापकों ते पुलिस प्रशासन विचाले जबरदस्त धक्का मुक्की की खबर सामने आ रही है। मास्टर केडर दियां 4461 असामियां विच वाधा कराउण अते जल्दी लिखती प्रीख्या कराउण की मंग नूं लैके अध्यापकों ने भगवंत मान की कोठी अगे प्रदर्शन किया। इस दौरान धक्का मुक्की कारण कई अध्यापकों के सट्टां भी लगियां। जानकारी मुताबक इन्हां बेरोजगार अध्यापकों ने दोपहर तो बाद करीब 1:30 बजे कोठी वल मार्च शुरू किया। इस दौरान अध्यापकों ने पहुंचदिया ही पुलिस बैरीकेड तोड़ के अगे वधना शुरू किया तां पुलिस नाल जोरदार धक्का मुक्की हुई। हाँ जी, मैं यही कहना चाहना कि अज असी इतने प्रोटेस्ट कर रहे हैं एस एस टी हिंदी पंजाबी दी पोस्टा बी ए टेट पास बेरोजगार अध्यापक यूनियन वालों साढ़े धरने 9 महीने असी विजेंद्र सिंगला की कोठी रोकी रखी जिते अनमोल गगनमान नरेंद्र कौर भराज अमन अरोड़ा जी सारे साढ़े को आए। 5 महीने आ बंदा टैंकी के उपर बैठा रहा संगरूर तो जलंधर ये को आके भरोसे देंदे रहे पर अज की मिले साडिया कुड़िया दी ते गुत्ता फड़ फड़ के इन्हां जालम पुलिस वाले ने साडिया कुड़िया गुत्ता तो फड़ फड़ के घड़ीसिया गा। तुसीं आ देख सकते हो भी आ बंदे की हालत हुई है। ये सानू कहिंदे सी भी असीं इक धरना नहीं लगण देंदे। आ देख लो तुसीं इत्थे किन्ना जबर ढाया जा रहा जदकि साडी छोटी जी मंग है भी साडी एस एस टी हिंदी पंजाबी दी पोस्टां च वाधा करके छेती साडा पेपर लिया जाए। असीं दो दो बार टैट क्लीयर आंगे हाई क्वालिटी फाइड है पर साडा कसूर की है? कसूर यही है असीं इन्हां तों अपना रुजगार मंगण आउणे आ पर इह रुजगार देणा नहीं चाहुंदे। यही भगवंत मान कहिंदा सी मोती महल जाके तुसीं कुट खाने हो चन्नी दे कुट खाने हो बगा वेले तुहानूं जी बिलकुल। जो पिछले 5 साल असि संघर्ष किया कांग्रेस के टाइम ओपोजिशन होने के बावजूद आप सरकार हमेशा ही साढ़े नाल आके कोऑपरेट करती होंगी सी कि जो साड़ी सरकार आई असी पहल के आधार से तुहाडियां सारियां ही मंगां नूं पूरा करांगे। पर जदों अज सरकार बनती है 3 महीने हो गए सरकार बनी नूं किसी भी तरह की कोई भी सुनवाई नहीं हो रही। अनेक बार असीं इन्हां नाल मीटिंगां कर चुके हाँ पर जो पिछले समय के पिछले 5 सालों के जो चल रहा सी बार बार धक्के मुक्की कपड़े फाड़ने उही सेम अज भी उही कुछ होया। ਗਗਰ ਪਹਿਲਾ ਬਿਆਨ ਆਉਂਦੇ ਸੀ ਸੀਐਮ ਦੇ ਕਿ ਕਿਸੇ ਵੀ ਪੰਜਾਬ ਦੀ ਧੀ ਨੂੰ ਸੜਕਾਂ 'ਤੇ ਰੋਲ ਨਹੀਂ ਦਿੱਤਾ ਜਾਊਗਾ ਕਿਸੇ ਵੀ ਨੌਜਵਾਨ ਨੂੰ ਯੂਥ ਨੂੰ ਨਹੀਂ ਰੋਲ ਦਿੱਤਾ ਉਹ ਹਰਾ ਪਿੰਨ ਚੱਲੂਗਾ ਕੀ ਲੱਗਦਾ ਗੁੱਤਾਂ ਫੜ ਫੜ ਘੜੀਸਿਆ? ਬਿਲਕੁਲ ਅੱਜ ਵੀ ਗੁੱਤਾਂ ਫੜ ਫੜ ਕੇ ਘੜੀਸਿਆ ਅੱਜ ਵੀ ਕੁੜੀਆਂ ਦੇ ਕੱਪੜੇ ਪਾੜੇ ਗਏ ਨੇ ਜ਼ਖਮ ਹੋਏ ਨੇ ਨੀਲ ਪਾਏ ਗਏ ਨੇ ਅੱਜ ਵੀ ਜੋ ਪਿਛਲੇ 5 ਸਾਲ ਕਾਂਗਰਸ ਟਾਈਮ ਚੱਲ ਰਿਹਾ ਸੀ ਉਹੀ ਕੁਛ ਅੱਜ ਭਗਵੰਤ ਮਾਨ ਦੀ ਸਰਕਾਰ ਦੇ ਸਮੇਂ ਹੋ ਰਿਹਾ। ਇਹਨਾਂ ਦੇ ਕਹਿਣ ਤੇ ਕਰਨ ਦੇ ਵਿੱਚ ਬਹੁਤ ਫਰਕ ਆ ਇਸੇ ਲਈ ਅੱਜ ਅਸੀਂ ਆਏ ਹਾਂ ਆਪਣੇ ਜਥੇਬੰਦਕ ਤੌਰ ਤੇ ਆਏ ਹਾਂ ਤਾਂ ਕਿ ਜੋ ਇਹਨਾਂ ਨੇ ਕਿਹਾ ਸੀ ਕਿ ਇੱਕ ਹਰਾ ਪੈਨ ਬੇਰੋਜ਼ਗਾਰਾਂ ਦੇ ਲਈ ਚੱਲੂਗਾ ਉਹ ਪੈਨ ਸਰਦਾਰ ਭਗਵੰਤ ਮਾਨ ਜੀ ਨੂੰ ਆਪਣੀ ਜੇਬ ਦੇ ਵਿੱਚੋਂ ਬਾਹਰ ਕੱਢ ਲੈਣਾ ਚਾਹੀਦਾ। Hey!
ਨਮਸਕਾਰ ਜੀ ਮਨੀਤ ਜੀ ਅੱਜ ਫੇਰ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਕੀ ਕਹਿਣਾ ਚਾਹੁੰਦੇ ਸਰ ਸਾਡੀ ਜਿਹੜੀ ਹੈ ਕੋਈ ਬਹੁਤੀ ਜਿਹੜੀ ਹੈ ਵੱਡੀ ਡਿਮਾਂਡ ਨਹੀਂ ਸੀ ਸਾਡੀ ਜਿਹੜੀ ਪੁਰਾਣੀ ਸਰਕਾਰ ਜਿਹੜੀ ਹੈ ਉਹਦੇ ਵੇਲੇ ਜਿਹੜੀ ਹੈ ਸਾਡੀ ਮੰਨ ਲਓ ਜਿਹੜੀ ਬਹੁਤ ਘੱਟ SST ਪੰਜਾਬੀ ਹਿੰਦੀ ਦੀਆਂ ਪੋਸਟਾਂ ਬਹੁਤ ਘੱਟ ਮੰਨ ਲਓ ਕਿ ਇਹ ਆਈਆਂ ਸੀ ਅਤੇ ਉਹਦੇ ਵਿੱਚ ਜਿਹੜਾ ਕੀ ਹੈਗਾ ਵੀ ਅਸੀਂ ਜਿਹੜਾ ਹੈਗਾ ਵੀ ਇਹੀ ਮੰਗ ਕਰਦੇ ਸੀ ਵੀ ਸਾਡੀਆਂ ਜਿਹੜੀਆਂ ਮਤਲਬ ਜਿਹੜੀ SST ਪੰਜਾਬੀ ਹਿੰਦੀ ਦੀਆਂ ਪੋਸਟਾਂ ਜਿਹੜੀਆਂ ਬਹੁਤ ਘੱਟ ਆਈਆਂ ਨੇ ਇਹ ਨਵੀਂ ਸਰਕਾਰ ਨੂੰ ਵੀ ਇਹਨਾਂ ਪੋਸਟਾਂ 'ਚ ਵਾਧਾ ਕਰਕੇ ਜਿਹੜਾ ਸਾਡਾ ਪੇਪਰ ਜਿਹੜਾ ਹੈ ਉਹ ਜਲਦੀ ਲਿਆ ਜਾਵੇ ਮੀਤ ਏਅਰ ਜੀ ਖੁਦ ਜਿਹੜੇ ਸਿੱਖਿਆ ਮੰਤਰੀ ਹੈ ਉਹ ਸੰਗਰੂਰ ਜਿਹੜਾ ਪਾਣੀ ਵਾਲੀ ਟੈਂਕੀ 'ਤੇ ਮੇਰੇ ਕੋਲ ਖੁਦ ਜਿਹੜਾ ਆਪ ਜਾ ਕੇ ਇਸ ਆਸ਼ਵਾਸਨ ਦੇ ਕੇ ਆਏ ਸੀ ਵੀ ਸਾਡੀ ਸਰਕਾਰ ਆਉਣ 'ਤੇ ਅਸੀਂ ਜਿਹੜੇ ਮਸਲੇ ਜਿਹੜੇ ਹੱਲ ਕਰਾਂਗੇ ਪਰ ਸਰ ਇਹ ਮਸਲੇ ਉਵੇਂ ਦੇ ਉਵੇਂ ਜਿਉਂ ਦੇ ਜਿਉਂ ਪਏ ਹੈ ਇਹ ਸਾਰੇ ਠੱਗ ਚੋਰ ਇਕੱਠੇ ਕੀਤੇ ਹੋਏ ਹੈ ਜੀ ਜਿਹੜਾ ਕੀ ਹੈ ਕਾਂਗਰਸ ਸਰਕਾਰ ਜਿਹੜੀ ਹੈ ਸਾਨੂੰ ਉਮੀਦ ਸੀ ਅਸੀਂ ਜਿਹੜਾ ਹੈ ਪੂਰਾ ਸਮਰਥਨ ਹਰੇ ਪੱਖੋਂ ਸੀ ਪਰ ਜਿਹੜਾ ਸਾਡਾ ਜਿਹੜਾ ਸਰਕਾਰ ਨੇ ਜਿਹੜਾ ਜ਼ਰਾ ਵੀ ਸਾਡੀ ਜਿਹੜੀ ਮੰਗਾਂ ਨਹੀਂ ਸੁਣੀਆਂ ਅੱਜ ਤੁਹਾਡੇ ਸਾਹਮਣੇ ਹੈ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਸਾਡੇ ਨਾਲ ਕਿਵੇਂ ਜਿਹੜਾ ਹੈ ਪੇਸ਼ ਆ ਰਿਹਾ ਹੈ ਕੀ ਲੱਗਦਾ ਤੁਹਾਨੂੰ ਕਿਉਂਕਿ ਟੈਂਕੀਆਂ 'ਤੇ ਵੀ ਚੜ੍ਹੇ ਤੁਸੀਂ ਸਰਕਾਰ ਨੂੰ ਬੜੀ ਸਪੋਰਟ ਕੀਤੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣ ਨੂੰ ਬੜੀ ਸਪੋਰਟ ਕੀ ਲੱਗਦਾ ਤੁਹਾਨੂੰ ਤੁਹਾਡੀਆਂ ਮੰਗਾਂ ਨੂੰ ਹੋਣ ਪਏਗਾ ਸਰ ਜਿਸ ਤਰ੍ਹਾਂ ਤਾਂ ਜਿਹੜਾ ਹਿਸਾਬ ਤਾਂ ਲੱਗ ਰਿਹਾ ਤੁਹਾਡੇ ਸਾਹਮਣੇ ਹੈ ਜਿਹੜਾ ਜਿਹੜਾ ਕੰਮ ਜਿਹੜਾ ਮੁਸ਼ਕਲ ਜਿਹੜਾ ਸਾਡਾ ਜਿਹੜਾ ਇਹ ਜਿਹੜਾ ਹੈਗਾ ਪ੍ਰੋਸੈਸ ਲੱਗ ਰਿਹਾ ਕਿਉਂਕਿ ਸਾਨੂੰ ਜਿਹੜਾ ਹੈ ਕੋਈ ਕਿਸ ਤਰ੍ਹਾਂ ਦੀ ਅਸੀਂ ਇਹ ਕਿੰਨੀ ਵਾਰੀ ਕਹਿ ਚੁੱਕੇ ਹਾਂ ਵੀ ਜਿਹੜਾ ਹੈਗਾ ਸਾਡੀ ਜਿਹੜੀ ਪੈਨਲ ਮੀਟਿੰਗ ਹੋਵੇ ਮੀਟਿੰਗ ਦੇ ਵਿੱਚ ਸਾਡਾ ਜਿਹੜਾ ਮਸਲਾ ਜਿਹੜਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਪਰ ਜਿਹੜਾ ਸਰਕਾਰ ਜਿਹੜੀ ਜਿਉਂ ਤੋਂ ਤਿਉਂ ਜਿਹੜਾ ਹੈ ਉਵੇਂ ਹੀ ਰਹੀ ਹੈ ਜਿਵੇਂ ਅਕਾਲੀਆਂ ਦਾ ਕੰਮ ਸੀ ਉਵੇਂ ਕਾਂਗਰਸਾਂ ਦਾ ਉਵੇਂ ਹੀ ਇਹ ਤਾਂ ਸਭ ਤੋਂ ਮੈਂ ਕਹਿੰਦਾ ਵੀ ਜਿਹੜੇ ਹੈਗੇ ਲੁਟੇਰੇ ਸਭ ਤੋਂ ਵੱਡੇ ਲੁਟੇਰੇ ਨਿਕਲੇ ਜੀ ਜਿਹੜਾ ਹਰੇ ਪਿੰਡਾਂ ਚ ਨੌਕਰੀਆਂ ਦਿੰਦਾ ਜਿਹੜਾ ਹਰੇ ਪਿੰਡ ਹਰੇ ਪਿੰਡਾਂ ਜਿਹੜਾ ਨੌਕਰੀਆਂ ਦਿੰਦਾ।
की नाम है मैडम मुर्दाबाद उधर चल पी तक काम की फिर चलो जी एक मेनू फड़ा दे मोबाइल।